नमस्कार दोस्तों, आप देख सकते हैं कितनी खूबसूरत कुदरत है। कुदरत के नज़ारे किसी भी इंसान का जीवन बदल सकते हैं, और ऐसे बहुत सारे नज़ारे हैं जिनको हम अपनी आँखों से देख सकते हैं और कुछ नज़ारों को दूसरे की आँखों से देख सकते हैं। आज हमारे साथ हरकीरत जी हैं। सिंह साहब, सत श्रीकाल। सत श्रीकाल सर। सत श्रीकाल जी। सिंह साहब, अज असीं खास तौर पर तुहाडे नाल लाइव होए हाँ, गलबात कर रहे हैं। तुसीं हुणे-हुणे जिम कॉर्बेट पार्क जरा विजिट करके आए। हाँ जी सर। तो असीं ये चाहते हैं कि तुसीं थोड़ा जिहा सानूं दसो कि तुहाडे किदां अनुभव रहे, किदां तुहाडा जाण दा सबब बनिया, तो एक एक करके तुहाडे कोल असीं जानना चाहवांगे। जरूर सर। तो सब तो पहला तो तुसीं दसो, तुहाडा जाण दा सबब ही किदां बनिया, किस तरह तुसीं सोचा कि मैं जिम कॉर्बेट पार्क जावां? सर मतलब बेसिकली मैनू नेचर काफ़ी अट्रैक्ट करता, तो मेरा एक होर फ्रेंड भी, उन्होंने वाइल्ड लाइफ फोटोग्राफी का भी शौक है, तो असी जनरली गल कर रहे सी, तो गल करते करते सोचा भी सानू इत्थे जाना चाहिए भी वो नेचर नू कैप्चर कर लेगा, नाले आपां नेचर नू चैरिश कर लाँगे। तो उस टाइप ने गलबात करते करते फिर साडा प्रोग्राम बनया कि सानू जिम कॉर्बेट विजिट करना चाहिए जी। इदां सबब बनया जी। तो कदों तो कदों तक तुसी पार्क विजिट किया, कि महीने विजिट किया, कि सीजन किया? मैं सर रीसेंटली जाके आया हाँ, 17 to 19 December जी। तो मतलब कि 2 nights 3 days का मेरा स्टे से उ, मैं उ डिकाला दे विच स्टे किया जी। तो काफ़ी कुछ मतलब फ्लोर एंड फौना डिफरेंट टाइप्स देखने को मिले जी। तो मतलब डिफरेंट टाइप्स ऑफ बर्ड्स, फिर वाइल्ड लाइफ देखी, मैं काफ़ी इंजॉय किया, डिफरेंट टाइप ऑफ स्पीशीज ऑफ डियर, बार्किंग डियर देखे सर, सांबर देखे जी, स्पॉटी डियरस देखे। तो जोड़ा मेन अट्रैक्टिव पॉइंट है वो पार्क का है जिम कॉर्बेट का है सर, बंगाल टाइगर, बंगाल टाइगर, रॉयल बंगाल टाइगर। तो वो मतलब बंदा अपने आप को लकी समझे भी पार्क विजिट करता तो उन्होंने बंगाल टाइगर दिख जाए। तो सानू मतलब कि जोड़ा सा 3 days 2 nights का स्टे से वो सू दो बार क्वाइट क्लोजली बंगाल टाइगर सानू देखा, तो काफ़ी ब्यूटीफुल हैगा वो बंदा, बंदा जब उन्होंने देखता नेड़े अपने नैचुरल हैबिटेट दे विच है वो, तो काफ़ी अच्छा लग्या मैनू, तो अच्छी चीज़ है। तो मेरा हिसाब है कि हरेक नू एक बार जाना चाहिए उत्थे, ताकि बंदा नेचर नू चैरिश करे, वाइल्ड लाइफ इंजॉय करे जी, फ्लोरा फौना देखे वक्रे वक्रे तरीके दे। तो मेरा ही मतलब जी, तुसी कई सारिया सानू चीज़ा दसियां, तुसी उत्थे बहुत सारा फ्लोरा फौना देखा, टाइगर भी तुसी वेख्या, एक एक करके आप सारे बारे थोड़ा जिक्र करने की कोशिश करांगे कि तुहाडा किदां अनुभव रहे। हाँ जी। तो ये जो पार्क है जी, सारा साल खुला रहा? सर नहीं, ये साल के 7 months खुला रहा, मेरे हिसाब न अराउंड July 15th बंद हो जाता, तो अराउंड 15 November के नेड़े ये खुलता, इन बिटवीन मानसून आ जाता, तो जोड़े मतलब रस्ते वगैरह सारे बंद हो जाते हैं, तो फिर वो 4-5 months वो सारा मतलब कि रस्ते जोड़े बंद हुए होंगे हैं, उस तो बाद November 15 के नेड़े खुलता जिम कॉर्बेट पार्क है, तो November 15 तो लैके मेरे हिसाब न यह एंड ऑफ जून या एंड फस्ट वीक ऑफ जुलाई तक यह खुला रहा, तो पर्यटक जाके वाइल्ड लाइफ तो नेचर को चैरिश कर सकते, इंजॉय कर सकते हैं। हुण जिवें मैं दसंबर दे विच गया सीगा, तां अजकल मैनू स्पॉटेड डियर काफ़ी दिखे, टाइगर दिखिया, जिवें जिवें हुण गर्मी आएगी, गर्मी दे विच आपां स्नेक्स वगैरह या होर रैप्टाइल्स वगैरह नूं आपां फ्रीक्वेंटली उत्थे दिख जांदे आ। इस तों इलावा जिवें अजकल हुण मानसून तों बाद सीजन शुरू होया, तो उत्थे हरियाली काफ़ी सी, तो अजकल मैनू एलीफेंट हाथी नहीं देखण नूं मिलिया, तां इह चीज़ां जिद्दां आपां एलीफेंट दा झुंड देखणा होवे या होर कोई होर काफ़ी वाइल्ड लाइफ वाइल्ड एनीमल्स हैगे हैं जिहड़े इस वेले सर्दियों के नहीं विजिबल हैगे, वो सानू मतलब कि अप्रैल या मई के विजिबल हो सकते हैं। ये डिपेंड करता हुण पर्टिकुलर किस बंदे का किस टाइप का इंट्रस्ट है, तो उस महीने के जाके मतलब इंजॉय कर सकता सर जी। तो उत्थों तक का जो पहुँचने का सफर से तुहाडा वो किदां रहा, तुसीं किस तरीके नाल उत्थे पहुँचा जा सकता? सर असी तो बाय कार गए सी, सहारनपुर, हरिद्वार, नजीबाबाद, उस तो काशीपुर। ਤੁਸੀਂ ਚੰਡੀਗੜ੍ਹ ਤੋਂ ਚੱਲੇ? ਚੰਡੀਗੜ੍ਹ ਤੋਂ ਚੱਲੇ। ਕਿੰਨਾ ਸਮਾਂ ਤੁਹਾਨੂੰ ਲੱਗਿਆ ਉੱਥੇ? ਸਾਨੂੰ ਅਪਰੋਕਸੀਮੇਟਲੀ 8 hours ਲੱਗ ਗਏ ਸੀ ਪਹੁੰਚਣ 'ਚ, ਅਤੇ ਉਹੀ ਮੈਂ ਦੱਸ ਰਿਹਾ ਸੀ ਤੁਹਾਨੂੰ, ਸਹਾਰਨਪੁਰ, ਸਹਾਰਨਪੁਰ ਤੋਂ ਬਾਅਦ ਆਪਣਾ ਹਰਿਦੁਆਰ, ਹਰਿਦੁਆਰ ਤੋਂ ਬਾਅਦ ਨਜੀਬਾਬਾਦ, ਫਿਰ ਆਪਣਾ ਕਾਸ਼ੀਪੁਰ, ਅੱਗੇ ਕਾਸ਼ੀਪੁਰ ਤੋਂ ਅੱਗੇ ਰਾਮਨਗਰ ਹੈ, ਰਾਮਨਗਰ ਦੇ ਵਿੱਚ ਹੀ ਆਪਣਾ ਇਹ ਜਿਮ ਕਾਰਬੇਟ ਪਾਰਕ ਲੋਕੇਟਡ ਹੈਗਾ, ਅਤੇ 8 hours ਲੱਗ ਜਾਂਦੇ ਆ ਜਾਣ ਦੇ ਵਿੱਚ, ਅਤੇ ਬੰਦਾ ਬਾਇਆ ਕਾਰ ਪਹੁੰਚ ਸਕਦਾ ਜੀ ਜੀ।
ਅਤੇ ਜਦੋਂ ਤੁਸੀਂ ਉੱਥੇ ਪਹੁੰਚੇ ਤਾਂ ਤੁਹਾਡਾ ਜਿਹੜਾ ਪਹਿਲਾ ਸਟੋਪ ਸੀਗਾ, ਜਿਹੜਾ ਤੁਸੀਂ ਉੱਥੇ ਠਹਿਰਨ ਦਾ ਸੀ ਇੰਤਜ਼ਾਮ ਪਹਿਲਾਂ ਕੀਤਾ ਹੋਇਆ ਸੀ, ਕਿਸ ਤਰੀਕੇ ਦੇ ਨਾਲ ਉੱਥੇ ਇੰਤਜ਼ਾਮ ਹੁੰਦਾ? ਅੱਜ ਕੱਲ੍ਹ ਜਿਵੇਂ ਫੋਗ ਪੈ ਰਹੀ ਹੈ ਅਤੇ ਅਸੀਂ ਇੱਕ ਦਿਨ ਪਹਿਲਾਂ ਚਲੇ ਗਏ ਸੀ ਅਤੇ ਆਪਾਂ ਬਾਹਰ ਰਿਜ਼ੋਰਟ ਦੇ ਵਿੱਚ ਸਟੇਅ ਕਰ ਲਿਆ ਸੀਗਾ ਅਤੇ ਨੈਕਸਟ ਡੇ ਜਿੱਦਾਂ 17 ਨੂੰ ਉੱਥੇ ਅਸੀਂ 1:30 ਵਜੇ ਸਫਾਰੀ ਸ਼ੁਰੂ ਹੁੰਦੀ ਹੈ ਅਤੇ ਅਸੀਂ ਮਤਲਬ ਧਨਗੜੀ ਗੇਟ ਹੈ ਉਹ ਅਰਾਊਂਡ ਡਿਕਾਲਾ ਤੋਂ 31 ਕਿਲੋਮੀਟਰ 32 ਕਿਲੋਮੀਟਰ ਬਾਹਰ ਹੈ, ਮਤਲਬ ਐਂਟਰੀ ਧਨਗੜੀ ਗੇਟ ਤੋਂ ਹੈ ਅਤੇ ਉੱਥੇ ਅਸੀਂ ਅਰਾਊਂਡ 12 ਵਜੇ ਪਹੁੰਚ ਗਏ ਸੀਗੇ ਅਤੇ ਅੰਦਰ ਡਰਾਈਵ ਹੈਗੀ ਹੈ 1.5 ਘੰਟੇ ਦੀ, ਜਿਹੜਾ ਸਾਨੂੰ 32-32 ਕਿਲੋਮੀਟਰ ਜੰਗਲ ਦੇ ਵਿੱਚੋਂ ਸਫ਼ਰ ਤੈਅ ਕਰਕੇ ਜਾਣਾ ਪੈਂਦਾ। ਉਹ 1:30 ਵਜੇ ਤੋਂ ਪਹਿਲਾਂ ਸਾਨੂੰ ਪਹੁੰਚਣਾ ਸੀ ਡਿਕਾਲਾ, ਫਿਰ 1:30 ਵਜੇ ਸਾਡੀ ਸਫਾਰੀ ਸ਼ੁਰੂ ਹੋ ਗਈ ਸੀ ਅਤੇ ਉੱਦਣ ਜਿਵੇਂ ਹੀ ਆਪਾਂ ਐਂਟਰ ਹੋਏ ਅਤੇ ਮਤਲਬ ਦਿਲ ਖੁਸ਼ ਹੋ ਜਾਂਦਾ, ਜਿਵੇਂ ਆਪਾਂ ਸਪੋਟੀ ਡੀਅਰ ਸੀ ਦੇਖਦੇ ਹਾਂ ਅਤੇ ਅਟਰੈਕਟਿਵ ਹੈ ਕਾਫੀ ਅਤੇ ਅੱਛਾ ਰਿਹਾ। ਤੁਸੀਂ ਕੁਦਰਤ ਦੇ ਵੀ ਬੜੇ ਸੋਹਣੇ ਨਜ਼ਾਰੇ ਉੱਥੇ ਮਾਣਨੇ ਨੇ? ਹਾਂਜੀ ਬਿਲਕੁਲ ਸਰ, ਮਤਲਬ ਬੰਦਾ ਸੋਚ ਕੇ ਜਾਵੇ ਜਿਵੇਂ ਉੱਥੇ ਮੋਸਟਲੀ ਜਿਹੜਾ ਅਰਾਊਂਡ 70% ਏਰੀਆ ਹੈ ਜਿਮ ਕੋਰਬਟ ਦਾ ਉਹ ਸਲ ਫੋਰੈਸਟ ਨੇ ਕਵਰ ਕੀਤਾ ਹੋਇਆ ਜੀ, ਅਤੇ ਉਹ ਜਿਵੇਂ ਸੂਰਜ ਦੀਆਂ ਕਿਰਨਾਂ ਸਵੇਰ ਦੀਆਂ ਪਹਿਲੀਆਂ ਆਉਂਦੀਆਂ ਅਤੇ ਉਹ ਅਲੱਗ ਹੀ ਵਿਊ ਹੈ ਅਤੇ ਹਰੇਕ ਦਾ ਆਪਣਾ ਆਪਣਾ ਪ੍ਰੋਸਪੈਕਟਿਵ ਹੈ ਅਤੇ ਮੈਨੂੰ ਅੱਛਾ ਲੱਗਿਆ ਉਹ ਜਿਵੇਂ ਸੂਰਜ ਦੀ ਕਿਰਨਾਂ ਉਹ ਸਲ ਫੋਰੈਸਟ ਦੇ ਵਿੱਚੋਂ ਆ ਰਹੀਆਂ ਸੀ ਅਤੇ ਠੀਕ ਰਿਹਾ ਸਰ, ਵਧੀਆ ਰਿਹਾ ਜੀ। ਅਤੇ ਸਿੰਘ ਸਾਹਿਬ ਸਾਨੂੰ ਫਿਰ ਇਹ ਦੱਸੋ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਅਤੇ ਤੁਸੀਂ 3 ਦਿਨ ਦਾ ਸਟੇਅ ਕੀਤਾ ਹੈ ਨਾ, ਅਤੇ ਡੇ ਵਾਈਜ਼ ਤੁਸੀਂ ਕਿਸ ਤਰ੍ਹਾਂ ਫੀਲ ਕੀਤਾ, ਕਿੱਦਾਂ ਦੀ ਊਰਜਾ ਕਿੱਦਾਂ ਦੀ ਐਨਰਜੀ ਰਹੀ ਤੁਹਾਡੇ 'ਚ? ਜਿਵੇਂ ਸਰ ਅਸੀਂ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਧਨਗੜੀ ਗੇਟ ਤੋਂ ਟਿਕਾਲਾ ਗਏ ਸੀ ਜੀ, ਤਾਂ ਪਹਿਲੀ ਸਾਡੀ ਈਵਨਿੰਗ ਸਫਾਰੀ ਸੀਗੀ 1:30 ਤੋਂ 5:30 ਵਜੇ ਤੱਕ। ਉੱਦਣ ਅਰਾਊਂਡ 4:30-5 ਵਜੇ ਦੀ ਗੱਲ ਹੈ ਕਿ ਸਾਨੂੰ ਮਤਲਬ ਟਾਈਗਰ ਦਿਖਿਆ, ਸਪੋਟ ਕੀਤਾ, ਜਸਟ 8-10 ਫੁੱਟ ਸਾਡੇ ਤੋਂ ਦੂਰ ਸੀਗਾ ਅਤੇ ਆਪਾਂ ਡਿਕਾਲਾ ਦੇ ਅਰਾਊਂਡ ਗਰਾਸ ਲੈਂਡਸ ਹੈ, ਉਹ ਗਰਾਸ ਲੈਂਡਸ ਦੇ ਵਿੱਚੋਂ ਅਸੀਂ ਟਾਈਗਰ ਨੂੰ ਆਉਂਦੇ ਹੋਏ ਦੇਖਿਆ ਅਤੇ ਉਹ ਆਰਾਮ ਨਾਲ ਸਾਡੇ ਕੋਲੋਂ ਕ੍ਰੋਸ ਕਰਕੇ ਗਿਆ ਅਤੇ ਆਪਣਾ ਮੇਨ ਦੂਜੇ ਪਾਸੇ ਐਂਟਰ ਹੋ ਗਿਆ ਜਿਹੜਾ ਉਹਦੀ ਟੈਰੀਟਰੀ ਸੀਗੀ। ਅਤੇ ਉੱਦਣ ਦਿਨ ਕਾਫੀ ਅੱਛਾ ਰਿਹਾ ਕਿਉਂਕਿ ਸਾਨੂੰ ਪਹਿਲੀ ਸਫਾਰੀ ਦੇ ਵਿੱਚ ਹੀ ਟਾਈਗਰ ਮਿਲ ਗਿਆ ਅਤੇ ਉਸ ਤੋਂ ਬਾਅਦ ਆਪਣਾ ਸ਼ਾਮ ਨੂੰ ਅੰਦਰ ਡਿਕਾਲਾ ਦੇ ਡਿਨਰ ਵਗੈਰਾ ਕਰਕੇ ਅਤੇ ਵਾਕ ਵਗੈਰਾ ਕੀਤੀ ਅਤੇ ਉਸ ਤੋਂ ਬਾਅਦ ਜਿਵੇਂ ਨੈਕਸਟ ਡੇ ਮੋਰਨਿੰਗ ਸਫਾਰੀ ਸੀਗੀ ਸਾਡੀ ਅਰਾਊਂਡ 7:45 ਤੋਂ 11:15 ਵਜੇ ਤੱਕ ਅਤੇ ਉੱਦਣ ਕਾਫੀ ਹੋਰ ਵਾਈਲਡ ਸਪੀਸ਼ੀਜ਼ ਦੇਖਣ ਨੂੰ ਮਿਲੀਆਂ, ਵਾਈਲਡ ਬੋਰ ਦੇਖਣ ਨੂੰ ਮਿਲਿਆ ਅਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸਪੋਟਿਡ ਡੀਅਰਸ ਹੋ ਗਏ, ਸਾਂਬਰ ਹੋ ਗਏ, ਬਾਰਕਿੰਗ ਡੀਅਰ ਹੋ ਗਏ, ਇਹਨਾਂ ਦੇ ਝੁੰਡ ਫ੍ਰੀਕੁਐਂਟਲੀ। ਜਿਹੜੇ ਤੁਹਾਡਾ ਸਫਾਰੀ ਨਾਲ ਗਏ ਸੀ ਗਾਈਡ ਗਏ ਸੀ ਤੁਹਾਡੇ, ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਨਾਲ ਜਾਣਕਾਰੀ ਦਿੰਦੇ ਰਹੇ ਜਾਂ ਕਿਸ ਤਰ੍ਹਾਂ ਤੁਹਾਨੂੰ ਆਪਣੇ ਆਪ ਹੀ ਸਾਰਾ ਕੁਛ ਇਹ ਸਮਝਣਾ ਪਿਆ? ਕੁਛ ਕੁ ਜਾਣਕਾਰੀ ਤਾਂ ਦੇਖੋ ਸਰ ਮੈਨੂੰ ਸੀਗੀ ਜਿੰਨੀ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਪਰ ਜਿਵੇਂ ਗਾਈਡ ਹੈਗੇ ਆ ਉਹਨਾਂ ਦੀ ਕਾਫੀ ਆਪਣੀ ਇੰਪੋਰਟੈਂਸ ਹੈਗੀ ਹੈ। ਉਹਨਾਂ ਨੇ ਜਿਵੇਂ ਸਾਡੀਆਂ 4 ਸਫਾਰੀਆਂ ਸੀਗੀਆਂ, 4 ਸਫਾਰੀਆਂ ਜਿਹੜੇ ਸਾਡੇ ਨਾਲ ਗਾਈਡ ਸੀਗੇ ਉਹਨਾਂ ਨੂੰ ਮਤਲਬ ਡਿਫਰੈਂਟ ਟਾਈਪਸ ਆਫ ਬਰਡਸ ਦੀ ਪਛਾਣ ਸੀਗੀ ਵੀ ਕਿਹੜੀ ਸਪੀਸੀਜ਼ ਹੈ, ਇੱਥੇ ਕੀ ਕਰ ਰਹੀ ਹੈ, ਇਹ ਕਦੋਂ ਕਦੋਂ ਇੱਥੇ ਆਉਂਦੀ ਹੈ ਜਾਂ ਪਰਮਾਨੈਂਟਲੀ ਇੱਥੇ ਰਹਿੰਦੀ ਹੈ ਜਾਂ ਮਾਈਗ੍ਰੇਟ ਹੋ ਕੇ ਆਉਂਦੀ ਹੈ। ਅਤੇ ਇਹਨਾਂ ਚੀਜ਼ਾਂ ਲਈ ਮਤਲਬ ਸਾਨੂੰ ਗਾਈਡ ਨੇ ਕਾਫੀ ਅੱਛੀਆਂ ਇਨਪੁੱਟ ਦਿੱਤੀਆਂ। ਫਿਰ ਗਾਈਡ ਦੀ ਹੋਰ ਇੱਕ ਇੰਪੋਰਟੈਂਸ ਵੀ ਹੈ ਵੀ ਜਿਵੇਂ ਕੁਛ ਕਾਲ ਆਉਂਦੀ, ਕਾਲ ਇਨ ਦਾ ਸੈਂਸ ਕੋਈ ਜਾਨਵਰ ਬੋਲਦਾ ਆ, ਵਾਰਕਿੰਗ ਡੇਅਰ ਬੋਲਦਾ ਆ, ਸਾਂਬਰ ਬੋਲਦਾ, ਕੁਛ ਵੀ ਬੋਲਦਾ, ਤਾਂ ਉਹਨਾਂ ਨੂੰ ਜੱਜਮੈਂਟ ਹੁੰਦੀ ਹੈ ਵੀ ਟਾਈਗਰ ਹੁਣ ਹੈ ਕਿੱਧਰਲੇ ਪਾਸੇ ਅਤੇ ਉਹ ਕਿੱਧਰੋਂ ਆਏਗਾ, ਕਿੱਧਰ ਜਾਏਗਾ। ਅਤੇ ਉਹਨਾਂ ਨਾਲ ਗਾਈਡ ਦੀ ਹੈਲਪ ਨਾਲ ਉਹ ਮਤਲਬ ਸਫ਼ਰ ਹੋਰ ਵੀ ਕਾਫੀ ਅੱਛਾ ਹੋ ਗਿਆ ਜੀ। ਅਤੇ ਜਦੋਂ ਤੁਹਾਡਾ ਟਾਈਗਰ ਦੇ ਨਾਲ ਇਨਕਾਊਂਟਰ ਹੋਇਆ, ਜਿਹੜਾ ਪਹਿਲਾਂ ਤੁਸੀਂ ਦੇਖਿਆ ਇੰਨੀ ਨੇੜੋਂ ਟਾਈਗਰ ਦੇਖਿਆ, ਤਾਂ ਕਿੱਦਾਂ ਦੀਆਂ ਫੀਲਿੰਗ ਤੁਸੀਂ ਆਈਆਂ, ਤੁਹਾਡਾ ਕਿੱਦਾਂ ਦਾ ਅੰਦਰ ਤੁਸੀਂ ਮਹਿਸੂਸ ਕੀਤਾ? ਟਾਈਗਰ ਬਹੁਤ ਬਿਊਟੀਫੁਲ ਜਾਨਵਰ ਹੈ ਅਤੇ ਮਤਲਬ ਉਹਨੂੰ ਉਹਦੇ ਨੈਚੁਰਲ ਹੈਬੀਟੈਟ ਦੇ ਵਿੱਚ ਦੇਖਣਾ, ਇੱਕ ਤਾਂ ਹੁੰਦਾ ਆਪਾਂ ਜ਼ੂ ਦੇ ਵਿੱਚ ਦੇਖੀਏ ਜਿੱਥੇ ਉਹ ਕੈਦ ਆ ਉਹ ਅਲੱਗ ਚੀਜ਼ ਹੈ, ਇੱਕ ਉਹਨੂੰ ਨੈਚੁਰਲ ਹੈਬੀਟੈਟ ਦੇ ਵਿੱਚ ਦੇਖਣਾ ਜਿੱਥੇ ਉਹ ਰਹਿੰਦਾ ਆਪਣਾ ਅਤੇ ਉੱਥੇ ਆਪਣਾ ਸ਼ਿਕਾਰ ਕਰਕੇ ਖਾਣਾ ਖਾਂਦਾ ਜੋ ਵੀ, ਉਹ ਅਲੱਗ ਚੀਜ਼ ਸੀ, ਅਲੱਗ ਫੀਲਿੰਗ ਸੀਗੀ ਅਤੇ ਉਹ ਉਸਨੂੰ ਸ਼ਾਇਦ ਮੈਂ ਵਰਡਸ ਨਾਲ ਡਿਸਕ੍ਰਾਈਬ ਕਰਾਂ, ਉਹ ਜਸਟ ਇੱਕ ਮੇਰੀ ਮੈਮਰੀ ਜੀ ਬਣ ਚੁੱਕੀ ਹੈ ਕਿਵੇਂ ਟਾਈਗਰ ਆਇਆ ਅਤੇ ਉਹ ਕੋਲੋਂ ਲੰਘਿਆ ਫਿਰ ਉਹ ਪਰਲੇ ਪਾਸੇ ਆਪਣੀ ਟੈਰੀਟਰੀ 'ਚ ਚਲਾ ਗਿਆ। ਕਾਫੀ ਇੰਜੋਏਫੁਲ ਸੀ, ਵਧੀਆ ਸੀ ਅਤੇ ਮੈਂ ਇੰਜੋਏ ਕੀਤਾ ਸਰ ਉਹਨੂੰ ਜੀ। ਅਤੇ ਜਿੰਨੀ ਐਨਰਜੀ ਲੈ ਕੇ ਤੁਸੀਂ ਵਾਪਸ ਗਏ ਸੀ ਉੰਨੀ ਐਨਰਜੀ ਲੈ ਕੇ ਵਾਪਸ ਆਏ ਜਾਂ ਲੱਗਿਆ ਕਿ? ਬਿਲਕੁਲ ਸਰ, ਦੁੱਗਣੀ ਐਨਰਜੀ ਲੈ ਕੇ ਮੈਂ ਵਾਪਸ ਆਇਆ ਅਤੇ ਹੋਪਫੁਲੀ ਫਿਊਚਰ 'ਚ ਵੀ ਮੈਂ ਉੱਥੇ ਜਾਊਂਗਾ ਜੀ। ਅਤੇ ਜਿਹੜੇ ਹੋਰ ਬੰਦੇ ਨੇ ਜਿਹੜੇ ਇਹ ਵੀਡੀਓ ਦੇਖਣਗੇ, ਤੁਸੀਂ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ? ਲੋਕਾਂ ਨੂੰ ਵਿਜ਼ਿਟ ਕਰਨਾ ਚਾਹੀਦਾ, ਆਪਣੇ ਵਿਰਸੇ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਲੋਕਲ ਵੀ ਜਿੱਥੇ ਜਿੱਥੇ ਵੀ ਬੰਦੇ ਬੈਠੇ ਹੋਏ ਨੇ, ਕਿ ਨੇਚਰ ਦੇ ਵਿੱਚ ਵਿਚਰਨਾ ਚਾਹੀਦਾ? ਬਿਲਕੁਲ ਸਰ, ਮੈਂ ਇਹੀ ਕਹੂੰਗਾ ਕਿ ਮਤਲਬ ਬੰਦਾ ਟਾਈਮ ਕੱਢ ਕੇ ਇੱਕ ਵਾਰ ਤਾਂ ਉੱਥੇ ਜ਼ਰੂਰ ਜਾ ਕੇ ਆਵੇ ਅਤੇ ਆਪਣਾ ਨੇਚਰ ਨੂੰ ਇੰਜੋਏ ਕਰੇ। ਬਾਕੀ ਜਿੱਦਾਂ ਬੰਦਾ ਹੁਣ ਮੈਨੂੰ ਨਹੀਂ ਵੀ ਜਾ ਪਾਉਂਦਾ, ਆਪਣੇ ਆਲੇ ਦੁਆਲੇ ਸਰਾਊਂਡਿੰਗਸ ਹੈ ਉਹਨਾਂ ਦਾ ਖਿਆਲ ਰੱਖੇ, ਕੁਛ ਜਾਨਵਰ ਹੈਗੇ ਆ ਜਾਂ ਪੇੜ ਪੌਦੇ ਹੈਗੇ ਉਹਨਾਂ ਦਾ ਖਿਆਲ ਰੱਖੇ, ਉੱਥੇ ਇਨਪੁੱਟ ਦੇਵੇ ਤਾਂ ਹੋਰ ਵੀ ਵਧੀਆ ਗੱਲ ਹੈ ਸਰ।
जी लाइफ होर भी अच्छी हो सकती है। सिंह साहब तुसीं सानू बड़ी वधिया जानकारी दित्ती, सानू प्रेरिया कि असी भी सारे जिम कॉर्बेट पार्क या इस तरह के नैचुरल जिहड़े पार्क ने सेंचुरीज है उन्होंने विजिट करिए। साडे नाल गलबात करन लई तुहाडा बहुत धन्नवाद। तो जिहड़े स्रोता या देखने वाले ये वीडियो देखेंगे सुनेंगे उन्होंने साडी यही दरखास्त है कि तुसीं अपने आस पास जिथे भी तुहाडे कोई पार्क है नेचर है तुसीं उहदा साथ संभाल करो, भावें उन्होंने आपके आस पास ही किसी हिसाब नाल इकट्ठा कराने की कोशिश करो। तो बहुत धन्नवाद सिंह साहब, थैंक यू वेरी मच। थैंक यू।